डब्बा भेज कोई गाहक, मेरा धूप का खर्चा भी नहीं पूरा हो रहा, मेरा काम तक करने नहीं करो चलन दी लौड़ी बूक कुछ की चाह क्यों ना बाबे लवे। रेशम पुत्त मैनू कालड़ी जी चाह बना के लिया के दे, मेरा सिर बहुत दर्द कर रहा है। बेबी जी थोड़ा जा कम रह गया मेरा, बस ये खत्म करके मैं थोड़ी चाह बना के ले आंदी हाँ। क्यों सवेरे सवेरे लोगों के कफ़न ते मत्था मारन लगियां की, एक दिन लेट दे दी हुण मैनू चाह बना के लिया दे। बेबी जी असूल है रेशमा का, जेड़े दिन मैं कह दूँगा ना उसे दिन गाहक नूं सूट तैयार करके दे दिंदी हाँ, ता ही तो मेरी इन्नी चढ़ाई आ। गाहक नूं पता मेरा कि जेड़े दिन कहते उस दिन सूट मिल ही जाना। कैंची तो सीधी नहीं चलती, चढ़ाई तेरी टट्टू दी आ दी अहिजी तीनिया पागल आ जिहड़ी चक के गुथा कपड़े तेरे कोल लैके आ जांदे ना। तुसी कुछ भी कहो बेबे जी, मैं तो वड्डे वड्डे टेलर नूं मात पाई पई आ, पहला ना मैं तुहानूं चाय बना के ले आवां, नहीं तो तुसी बोलो नहीं हटना, फिर ही आके कर दियां काम। आए हाय रब्बा, इन्निया सोहनिया सोहनिया रन्ना दे कपड़े सियाना हूं मैं, रब्बा मैनू भी दे दे कोई बंग वर्गी नार, या सारी दिहाड़ी मैं मेचा लै जाना थका। कुड़े बनू मेरे चश्मे नहीं लभ रहे, कितने बाहर तो नहीं सीटे भी कूड़े संभर के। बेबी जी चश्मे तुम लाई बैठे हो, इल्जाम मेरे सिर मड़ी जानी हो। उम्र सियानी होगी भाई ता नहीं पता लगता, जदों तू मेरी उम्र की होगी ना उदो पता लगू भी दिमाग किन्ना क काम करता। कानू बेबे तेरा ध्यान तो सारा दिन इन्हें पंगे लैन ही रहा। मैनू की पता थी जिहड़ा जंदा मैं रोज ला ला खोलदा यही मेरे कर्म नूं लग्गिया पिया, जे बाबे दी गल सच्ची हो जाए ना फिर तां सारा नजारा ही आजू। आ चरस्ता जिहा पैंदा पिंड दा, इत्थे ही कर देना मारे कोई दिखदा नहीं आले दुआले। हां लाओ रब्बा भेज किसे फक्कर दे बंदे नूं जिहड़ा मेरे लेखां दे जंदे नूं खोल दे, नाले मेरा कम चल पए टॉप टॉप। देखदे आ बैठ के जिहड़ा होगा। ले आ पता नहीं कौन मर गया केड़ा सिट गया टूना किता पिया बुड़ी है, चढ़ जा उपर टप जा टूना कर दे मेरे कारज रास। ले बौकर लिया के इन पर सड़ दनी आ किते कोई उत्ती ना चढ़ जा। ओहो तू तो साइड तो ही लंघी, चल कोई होर देखदे आ कौन बनदा मेरे लेखां दे अंदर चाबी। बेबे क्यों तू पंगे लैंदे उपर सहन, कोई भूत चिंबड़ जू तेनू। वे मैनू भूत ने चिंबड़ के मरना बेचारा नू पाड़ दूं। जे इन्नी दलेरा ना बेबे फिर उपर ही लंघ के दिखा। मैं क्या लंघा तू लंघा। बेबे मैं नहीं लैंदा उपर सहन नाल पंगे, अहे तेनू कहना बुरी प्यार रहण दे, क्यों पंगे ले रही आ। वे क्यों प्यार रहण दे इत्थे, कोई एने कोई जवाक जला उत्ते टप जूगा। मैं तां कहने जिन्हें ने टूना कीता रब करके उहदे सारे कम पुठे पै जाण। बेबे टूना नहीं टप्पना तू ना टप, क्यों उधर दिसन दिन्नी आ, खबर है बेचारा किन्ना दुखी हो जिन्हें टूना किया। मैं क्यों ना दे मगर दिसा, मैं तो कहना जिन्हें आ काम किया वो तो होर भी ज्यादा दुखी हो जाए। सुकरा जिंदरा ने छुट्टिया हूँ छेती छेती ना जिंदरे ने चाबी लावे मेरे घर मारा जिंदरा खुल जाए फिर मेरे वेड़े च ना मोमबत्ती वर्गी नार पहला पाँदी फिरे। रेशमा पानी लिया ते नाले स्ट्रॉन्ग जी कॉफी बना के लिया, बहुत थकावट हुई पई है यार।
काम बहुत ज्यादा सी यार, थकावट हो गई। कॉफी लिया कैंट जी बना के। मैनू लगता अंगद आ गया, मैं हार मारी आ, चल लेके आवर। अच्छा पुत्र, पहले मैं तेरे कपड़े चेंज करा दा, फिर तेन चाह पानी दिनी आ। चल पुत्र कपड़े बदलना, फिर तू चाह ना कुछ खा ली, फिर खेल ली, फिर मैं तेन पढ़ा दूंगी। ठीक है ठीक है ना? ओके खड़े हो जाओ। आला मेरा पुत्र चाह पी ला, ठीक है, तेरे नाल बिस्किट खा ली। इस तो बाद मैं ना किसे सूट सी के देना, ते मैं सूट सी ना, फिर मैं तेन पढ़ाऊंगी। ठीक है मेरे पुत्र, चल मैं काम कर ला। बेबे चाह बनी तो पई आ, तुसी आप ही चक के पी लो, चक के पानी हुई है, मैं काम छड़ के जाऊंगी। जे हुण भी मैं चाह चक चक पीनिया ना, मैनू पुत वेहे दा की फायदा? और गवांढण देख ला, मंजे तो पैर नहीं लाउंदी, उहदी नूं सारा दिन सेवा करदी नहीं थकदी। जे मंजे तो थल्ले पैर नहीं लाउंदी तां ही तां बीमारियां ने घेरी पई आ। थोड़ा बहुता चलना फिरना भी चाहीदा बंदे नूं, शरीर दी वर्जिश तां हो जांदी है। उन्नी तेज कंची नहीं चलाउंदी जिन्नी तेज जबान चलाउंदी है। सारा दिन कम्मां च मत मारी रहिंदी ते गुस्सा तां आ ही जांदा। तीन वारी उठ के गई मैं काम करदी करदी, अगले ने ब्याह जाना, सूट सी के देना शाम तक। घुग्गी दस बूटे नूं फोन ला, वो घरे हैगा ते मैं सूट सिउणा दे के आउणागा। कमाल आ बेबे, तेरी नूं तां टेलर आ, तूं बाहर बूटे तों सूट सिउंदी फिरेंगी? पुत मैनूं तां उहदे सिउंते पसंद नहीं आउंदे, उह तां लिफाफे जिहे बणा के रख दिंदी हैगी। जनानियां तां उहदे पैसे दे के सूट सिवा के लैंदियां ने, ते तूं तूं फ्री च वी नहीं सिवा सकदी। जे पुत तूं कहे ना तां उहनूं कह दे सिउं दूंगी मेरा सूट। लै मैं क्यों कहूंगा बेबे, तैनूं संग लगदी उदों, तूं उहनूं कह दे आ जा, नाले आपदा नाफा दे दी। अगले ने हफ्ता पहले दिता विह जाना, अगलिया ने बहाने बुने मार के अगला फिर दोबारा नहीं सूट सवाना आता है।
ਤੁਸਤਾ ਨਾ ਮੇਰੇ ਬਸ ਗਾਹਕ ਖਰਾਬ ਕਰਨ ਵਾਲੇ ਕੰਮ ਕਰਦੇ ਚੰਗਾ ਭਾਈ ਰੱਖ ਆਪਦੇ ਗਾਹਕ ਸਾਂਭ ਕੇ ਬੇਬੀ ਜੀ ਚ ਗੁੱਸਾ ਕਰਨ ਵਾਲੀ ਕਿਹੜੀ ਗੱਲ ਆ ਸਾਰਾ ਦਿਨ ਤਾਂ ਮੇਰਾ ਘਰ ਦੇ ਕੰਮਾਂ ਵਿੱਚ ਲੰਘ ਜਾਂਦਾ ਹੈਗਾ ਕਿਹੜੇ ਵੇਲੇ ਸੂਟ ਸੀਵਾ ਮੈਂ ਤੁਸਤਾ ਨੀ ਗੁੱਸਾ ਕਰਕੇ ਬਹਿ ਜਾਂਦੇ ਮੇਰਾ ਤਾਂ ਮਨ ਹੀ ਨਹੀਂ ਸੀ ਮੰਨਦਾ ਤੇਥੋਂ ਸੂਟ ਸਿਲਾਉਣ ਨੂੰ ਮੁੰਡਾ ਵਾਲਾ ਜਿੱਤ ਪੈ ਗਿਆ ਕਹਿੰਦਾ ਬਹੁਤ ਉਸ ਨੇ ਲੈ ਨਾਲੇ ਮੇਰੇ ਪੇਕਿਆਂ ਤੋਂ ਆਇਆ ਹੋਇਆ ਸੂਟ ਹੈ ਖਰਾਬ ਥੋੜੀ ਕਰਾਉਣਾ ਸੀ ਤੇਥੋਂ ਕਿਸੇ ਵਧੀਆ ਟੇਲਰ ਤੋਂ ਸਮਾਨ ਲੈ ਲਿਆਉਣੀ ਆ ਦੇਖੋ ਸਾਰਾ ਦਿਨ ਤਾਂ ਮੇਰੇ ਤੋਂ ਕੱਪੜੇ ਸਵਾਉਂਦਾ ਹੈਗਾ ਤੇ ਤੂੰ ਕਿਹੜਾ ਵਧੀਆ ਟੇਲਰ ਲੱਭਣ ਜਾਣਾ ਬੂਟੇ ਕੋਲੇ ਜਾਂਦੀ ਆ ਤੇਥੋਂ ਕਿਤੇ ਵਧੀਆ ਸੌਂਦਾ ਤੈਨੂੰ ਕੀ ਚੱਜ ਆ ਲੈ ਬੁੜੀ ਦੇ ਤਾਂ ਨਖਾ ਹੀ ਨਹੀਂ ਮਾਰ ਭੋਗ ਤੇ ਜਾਣਾ ਨਵਾਂ ਸੂਟ ਸਵਾ ਕੇ ਇਹਨੂੰ ਪਸੰਦ ਕਰਨਾ ਕਿਸੇ ਨੇ ਸਤਿ ਸ੍ਰੀ ਅਕਾਲ ਬੇਬੇ ਜੀ ਕਿਵੇਂ ਆਉਣ ਫਿਰ ਸਾਡੀ ਦੁਕਾਨ ਚ ਐਂ ਦੱਸੋ ਪਹਿਲਾਂ ਚਾਹ ਲਿਆਵਾਂਗੇ ਠੰਡਾ ਬੇ ਇੰਨੀ ਸੇਵਾ ਤਾਂ ਮੇਰੀ ਘਰੇ ਨਹੀਂ ਹੁੰਦੀ ਜਿੰਨੇ ਤੂੰ ਕਰਨ ਨੂੰ ਫਿਰਦਾ ਉਹ ਬੇਬੇ ਸਾਡੇ ਲਈ ਤਾਂ ਗਾਹਕ ਰੱਬ ਦਾ ਰੂਪ ਹੁੰਦੇ ਨੇ ਇਸ ਤਾਂ ਚਾਹ ਠੰਡਾ ਕੋਈ ਪੁੱਛਣਾ ਹੀ ਆ ਨਾਲੇ ਸੱਚ ਬੇਬੇ ਮੈਂ ਤਾਂ ਐਂ ਪੁੱਛਣਾ ਸੀ ਜਿੰਦਾ ਤਾਂ ਖੋਲਦਾ ਹੋਣਾ ਉਹ ਬੇ ਜਿੰਦਾ ਕਿਹੜਾ ਜਿੰਦਾ ਬੇਬੇ ਉਹੀ ਜਿੰਦਾ ਜਿਹੜਾ ਤੁਹਾਡੇ ਟੁੱਲੇ ਤੋਂ ਚੱਕਿਆ ਸੀਗਾ ਬੇ ਮੈਂ ਖੋਲ ਕੇ ਕੀ ਬੜੇ ਮੈਂ ਲੈਣੇ ਸੀ ਮੈਂ ਤਾਂ ਧੋ ਕੇ 15 ਰੁਪਈਆਂ ਦਾ ਕਵਾੜੀਆਂ ਨੂੰ ਵੇਚਤਾ ਓਹੋ ਤੇਰਾ ਬੇਰਾ ਗਰਕ ਹੋ ਜਾ ਉੜੀ ਓਹੋ ਬੇਬੇ ਕਵਾੜੀਆਂ ਨੂੰ ਵੇਚਣਾ ਸੀ 15 ਰੁਪਏ ਮੇਤੋਂ ਲੈਣ ਦੀ ਤੇਰੇ 15 ਰੁਪਏ ਪਿੱਛੇ ਮੇਰਾ 120 ਦਾ ਨੁਕਸਾਨ ਹੋ ਗਿਆ 60 ਮੇਰੇ ਪਹਿਲਾਂ ਲੱਗੇ 60 ਮੇਰੇ ਫੇਰ ਲਾਉਣੇ ਪੈਣਗੇ ਮੈਂ ਸਮਝੀ ਨਹੀਂ ਤੇਰਾ ਉਸ ਜਿੰਦੇ ਨਾਲ ਕਿੰਨਾ ਨੁਕਸਾਨ ਹੋ ਗਿਆ ਉਹ ਤੈ ਪੁੱਛ ਕੇ ਬੜੇਵੇਂ ਲੈਣੇ ਬੇਬੇ ਤੂੰ ਕੰਮ ਦੱਸ ਕੀ ਕਰਨਾ ਆ ਪਹਿਲਾਂ ਬੋਲਣ ਦੀ ਤਮੀਜ਼ ਸਿੱਖ ਲੈ ਗਾਹਕ ਨਾਲ ਕਿਵੇਂ ਬੋਲੀਦਾ ਹੁੰਦਾ ਲੈ ਕਮਲੀ ਬੇਬੇ ਬੇਬੇ ਇਹਦੇ ਨਾਲ ਗੱਲ ਕਰ ਰਿਹਾ ਹੋਰ ਤੈਨੂੰ ਬੁੜੀ ਕਹਾਂ ਚੱਲ ਬੇ ਤੈਨੂੰ ਤਾਂ ਬੋਲਣ ਦੀ ਅਕਲ ਹੀ ਨਹੀਂ ਮੈਂ ਤਾਂ ਕੋਈ ਹੋਲ ਟੇਲਰ ਦੇਖਦੀ ਆਂ ਸੂਟ ਵੀ ਕੱਲ ਨੂੰ ਚਾਹੀਦਾ ਜੇ ਬਹੂ ਨੂੰ ਕਹੂੰਗੀ ਤਾਂ ਉਹਦੀ ਹਵਾ ਖਰਾਬ ਹੋਊਗੀ ਕਹੂਗੀ ਕਿਸੇ ਨੇ ਸਿਉਂਕ ਨਹੀਂ ਦਿੱਤਾ ਚੱਲ ਇਸੇ ਨੂੰ ਫੜਾ ਦਿੰਨੀ ਆ ਬੇਲੇ ਤੂੰ ਹੀ ਸਿਉਂਦੇ ਕਿੱਥੇ ਤੁਰੀ ਫਿਰੂੰਗੀ ਹੋਰ ਕਿਸੇ ਕੋਲੇ ਨਾਲੇ ਇਹਦੇ ਵਿੱਚ ਜਿਹੜਾ ਮਿਰਚੇ ਵਾਲਾ ਸੂਟ ਆ ਨਾ ਉਹਦੇ ਨਾਲੋਂ 2 ਇੰਚ ਨੀਵਾਂ 2 ਇੰਚ ਖੁੱਲਾ ਬਣਾ ਦੇ ਕੋਈ ਨਾ ਬੇਬੇ ਜਿਵੇਂ ਤੂੰ ਕਹਿੰਦੀ ਓਕੇ ਬਣਾ ਲਓ ਇੱਕ ਨੰਬਰ ਕੰਮ ਕਰੂੰ ਪੂਰਾ ਬੇ ਪੈਸੇ ਕਿੰਨੇ ਲਵੇਂਗਾ ਪੈਸੇ ਬੇਬੇ ਪੂਰੇ ਨੂੰ 300 ਰੁਪਇਆ ਤਾਂ ਸਾਡੀ ਬਹੂ ਤਾਂ 200 ਰੁਪਇਆ ਲੈਂਦੀ ਆ ਨਾਲੇ ਇੰਨਾ ਸੋਹਣਾ ਸੂਟ ਸਿਉਂਕ ਦਿੰਦੀ ਆ ਤਾਂ ਫਿਰ ਬਹੂ ਤੂੰ ਸਮਾ ਲੈਂਦੀ ਕਿਆ ਸਮਾ ਲਈ ਉਹਨੇ ਬੇ ਤੇਰੇ ਵਾਂਗੂ ਵਿਹਲੀ ਥੋੜੀ ਹੈਗੀ ਸਾਰੇ ਪਿੰਡ ਦੇ ਕੱਪੜੇ ਸਿਉਂਦੀ ਹੈਗੀ ਤੇ ਮੈਂ ਸੋਚਾਂ ਉਹਦਾ ਕੰਮ ਕਾਹਨੂੰ ਛਡਾਉਣਾ ਤੂੰ ਵਿਹਲੇ ਹੀ ਬੈਠਾ ਮੈਂ ਕਿਹਾ ਤੈਨੂੰ ਫੜਾ ਜਾ ਓਹੋ ਬੇਲਾ ਬੋਲਾ ਬੇਬੇ ਕੋਈ ਨਹੀਂ ਮੈਂ ਪਹਿਲਾ ਸੂਟ ਤਾਂ ਮੇਰੇ ਆਨਲਾਈਨ ਬੁੱਕ ਹੋਏ ਫਿਰ 10 ਤੱਕ ਮੈਂ ਤਿਆਰ ਕਰਕੇ ਭੇਜਣੇ ਨੇਗੇ ਮਹਾ ਚੱਲ ਤੈਨੂੰ ਕਾਹਨੂੰ ਜਵਾਬ ਦੇਣਾ ਘਰ ਦੇ ਬੰਦੇ ਤੁਸੀਂ ਸਿਉਂ ਦੇਣਾ ਸੂਟ ਨਹੀਂ ਕਿੱਥੇ ਟਾਈਮ ਦੀ ਮਿਲ ਲਵੇ ਤੇ ਮੈਨੂੰ ਕਾਹਨੂੰ ਮੂਰਖ ਬਣਾਉਣਾ ਕਾ ਦੇਖ ਹੀ ਰਿਹਾ ਤੂੰ ਕਿੰਨੇ ਕੁ ਸੂਟ ਬਣਾਉਣਾ ਕੰਚੀ ਨੂੰ ਤਾਂ ਤੈਨੂੰ ਜੜ ਲੱਗੀ ਪਈ ਹੈਗੀ ਬੇਬੇ ਤੂੰ ਸੂਟ ਸਮਾਨ ਆਏ ਕਿ ਮੇਰੀ ਬੇਇੱਜ਼ਤੀ ਕਰਦੀ ਫਿਰਦੀ ਹੋਰ ਬੇ ਮੈਂ ਤਾਂ ਸੂਟ ਹੀ ਸਮਾਉਣ ਆਈ ਹੈਗੀ ਚੱਲ ਚੰਗਾ ਕਰਦੀ ਤਿਆਰ ਕੱਲ ਨੂੰ ਮੈਂ ਭੋਗ ਤੇ ਜਾਣਾ ਦੇਰੀ ਉਹ ਬੇਬੇ ਕੱਲ ਨੂੰ ਲੈਣਾ ਫਿਰ ਤਾਂ 350 ਲੱਗੂਗਾ 50 ਰੁਪਏ ਦਾ ਮੈਂ ਐਮਰਜੈਂਸੀ ਫੀਸ ਲੈਣਾ ਬੇ ਤੂੰ 350 ਹੀ ਲੈ ਲਈ ਪਰ ਸੂਟ ਕੱਲ ਨੂੰ 9 ਵਜੇ ਨੂੰ ਚਾਹੀਦਾ ਮੈਨੂੰ ਲੈ ਬੇਬੇ ਤੂੰ ਤਾਂ ਅੱਜ ਰਾਤ ਨੂੰ 9 ਵਜੇ ਲੈ ਜੀ ਮੈਂ ਤਾਂ ਹੁਣ ਬਣਾ ਦੇਣਾ ਬੇ ਚੱਲ ਚੰਗਾ ਮੈਂ ਕੱਲ ਨੂੰ ਆਉਂਗੀ 9 ਵਜੇ ਕੋਈ ਨਾ ਬੇਬੇ ਆਹ ਸਰੇ ਬਣਾ ਦੂੰ ਤੂੰ ਜਾਏ ਅੱਜ ਲੈ ਜੀ ਹੱਥ ਨੇ ਮੈਂ ਤਾਂ ਹੁਣ ਲੱਗ ਗਿਆ ਆ ਜੀ ਹਥਿਆਰ ਆ ਜੀ ਚੰਗ ਲੱਗੀ ਇਹ ਨਖਰੇ ਕਰਦੀ ਸੀਗੀ ਬੂਟੇ ਨੂੰ ਫੜਾ ਕੇ ਇਹਨਾਂ ਸੂਟ ਸਿਉਣਾ ਕੱਲ ਨੂੰ ਕਹਿੰਦਾ 9 ਵਜੇ ਨੂੰ ਸਿਉ ਦੂੰਗਾ ਚੱਲ ਬੇਬੇ ਤੂੰ ਆਹੀ ਵਧੀਆ ਕੰਮ ਕਰਿਆ ਬੂਟਾ ਵਿਚਾਰਾ ਬੇਲਾ ਬੈਠਾ ਰਹਿੰਦਾ ਦੋਨੋਂ ਕੰਮ ਤਾਂ ਲਏ ਬਸ ਤੇਰੇ ਵਾਲੀ ਕੋਲੇ ਤਾਂ ਬੜਾ ਕੰਮ ਹੈ ਇੱਕ ਸੂਟ ਨੂੰ 4-4 ਦਿਨ ਲਈ ਬੈਠੀ ਰਹਿੰਦੀ ਹੈਗੀ ਬੇਬੇ ਬੇ ਸਵਾਈ ਕਿੰਨੀ ਗਈ ਹੈ ਫਿਰ ਤੈਨੂੰ ਬੂਟੇ ਨੇ ਮੈਂ ਤਾਂ ਲੱਗਾ 50-60 ਰੁਪਏ ਲੈਂਦਾ ਹੁਣ ਰੁਪਇਆ 350 ਲਊਗਾ ਐਮਰਜੈਂਸੀ ਕੋਤੇ ਸਿਉਂਗਾ ਤੇਰੀ ਤੀਮੀ ਮੰਗੂ 150-200 ਵਾਲਾ ਨਹੀਂ ਠੀਕ ਆ ਉਹਦੇ ਕੋਲ ਕੋਈ ਗਾਹਕ ਤਾਂਦਾ ਨਹੀਂ ਤਾਂ ਹੀ ਤੇਰੇ ਬੁੱਧਾੜੀ ਪਾ ਲਿਆ ਲੈ ਸੂਟ ਫੜ ਕੇ ਲਿਆਉਣੀ ਆ ਸਿਉਂ ਤਾਂ ਹੋਊਗਾ ਬੂਟਾ ਤਾਂ ਵਧੀਆ ਟੇਲਰ ਹੈਗਾ ਵਧੀਆ ਸਿਉਂਦਾ ਹੈਗਾ ਐਵੇਂ ਨਹੀਂ ਇੱਕ ਸੂਟ ਤੇ 4-4 ਦਿਨ ਲਾਉਂਦਾ ਅੱਛਾ ਵੀ ਜੀ ਮੈਂ ਕਿੰਨੇ ਦਿਨ ਚ ਸਿੰਦੀ ਆ ਇੱਕ ਸੂਟ ਇੱਕ ਦਿਨ ਚ 2-2 ਸੂਟ ਸੀ ਦਿੰਨੀ ਆ ਮੈਂ
ਨਾਲੇ ਬੁੱਟਾ ਤਾਂ ਹੈ ਹੀ ਸੂਟ ਸੀਣ ਤੇ ਹੈ ਮੈਨੂੰ ਪਤਾ ਘਰ ਦੇ ਕਿੰਨੇ ਕੰਮ ਕਾਰ ਹੁੰਦੇ ਨੀ ਤੇਰੇ ਨਾਲ ਕੌਣ ਮੱਥਾ ਮਾਰੇ ਮੈਂ ਸੂਟ ਹੀ ਫੜ ਲੈਂਦੀ ਅੱਗੋਂ ਚੰਗਾ ਤਾਂ ਲੈ ਓਏ ਆ ਬੁੜੀਆ ਦਾ ਜੱਪਤਾ ਟਾਈਮ ਨਾਲ ਨਿਬੜ ਗਿਆ ਤਾਂ ਕੌੜੇ ਬਹੁਤ ਆ ਉਹੀ ਖਾ ਜਾਂਦੀ ਤੰਗ ਨੂੰ ਤੋਰੇ ਹੋਰ ਦੇ ਦਿੰਦਾ ਸਾਡਾ ਉੱਥੋਂ ਵੀ ਲੈਣਗੇ ਪੈਸੇ ਤਾਂ ਕਹਿੰਦਾ ਜੀ ਦੇ ਕੇ ਜਾਊ ਮੇਰੇ ਸਾਲਿਆਂ ਨੇ ਜੀਰੀ ਫੜ ਲਈ ਉਹ ਵੀ ਨਹੀਂ ਦੇਖੇਗੇ ਚਲ ਬੁੜੀ ਵਾਲਾ ਆਉਂਦੇ ਪਹਿਲਾਂ ਤੂੰ ਪੋਤੀ ਤੋਂ ਲਿਆਈਏ ਬੇ ਬਣਾ ਤਾ ਭਾਈ ਮੇਰਾ ਸੂਟ ਹੋਰ ਬੇਬੇ ਮੈਂ ਤਾਂ ਰਾਤ ਬਣਾ ਕੇ ਪਿਆ ਫਿਰ ਲੈ ਪਾ ਫਿਰ ਲੈ ਬੈਠ ਤੂੰ ਮੈਂ ਵਧੀਆ ਬਣਾ ਤਾ ਭਾਈ ਬੇਬੇ ਤਸੱਲੀ ਕਰਤੀ ਯਾਰ ਸੂਟ ਦਾ ਪੂਰੀ ਮੈਂ ਬਾਕੀ ਤੂੰ ਦੇਖੀ ਜਾ ਕੇ ਪਾ ਕੇ ਜੇ ਮੈਂ ਨਾਪ ਦੇਗੀ ਦੀ ਐਨ ਪੂਰਾ ਪਰਫੈਕਟ ਬਣਾਇਆ ਉਹਦੇ ਮੈਨੂੰ ਚੱਲ ਮੈਂ ਕਰਦੀ ਆ ਭਾਈ ਮੈਂ ਪਾ ਕੇ ਦੇਖਦੀ ਵੀ ਕਹੇ ਜਾ ਬਣਿਆਗਾ ਤੇ ਪੈਸੇ ਤੈਨੂੰ ਫੇਰ ਦੇ ਕੇ ਜਾਊਂਗੀ ਉਹ ਮਾਈ ਮੇਰਾ ਬੋਲੀ ਦਾ ਟਾਈਮ ਆ ਸਵੇਰੇ ਤੂੰ ਇਹ ਘਰ ਚੱਲਣਾ ਉਹਦਾ ਕਰਾਂ ਵੀ ਕਿਉਂ ਤੇਰਾ ਟਾਈਮ ਤੇ ਸੂਟ ਤਿਆਰ ਕਰਕੇ ਦਿੱਤਾ ਮੈਂ ਵੀ ਅਸੀਂ ਕਿਹੜਾ ਪਿੰਡ ਛੱਡ ਕੇ ਚੱਲੇ ਆ ਦੇ ਦੂੰਗੀ ਪੈਸੇ ਨਾਲੇ ਜੇ ਖੁੱਲਾ ਪੀੜਾ ਹੋਇਆ ਉਹ ਦੇਖ ਲੂੰ ਪਾ ਕੇ ਤੇ ਚੰਗਾ ਮੈਂ ਚੱਲੀ ਆ ਲੈ ਕੱਢ ਕੇ ਦੇਖਾ ਕਿੰਨਾ ਸੋਹਣਾ ਸੰਤ ਹਾਏ ਮੈਂ ਮਰ ਜਾ ਬਿਮਾਰੀ ਪੈਣੇ ਨੇ ਬੰਦਾ ਵਾਲਾ ਪਜਾਮਾ ਸਿਉਂਤਾ ਮੈਂ ਤਾਂ ਸਲਵਾਰ ਸੂਟ ਕਹਿ ਕੇ ਆਈ ਸੀ ਬੇਬੇ ਜੀ ਵਧੀਆ ਟੇਲਰ ਤਾਂ ਫਿਰ ਆਹੀ ਕੁੱਝ ਬਣਾਉਂਦੇ ਨੇ ਸਲਵਾਰਾਂ ਤਾਂ ਮੇਰੇ ਵਰਗੇ ਘਟੀਆ ਟੇਲਰ ਹੀ ਬਣਾਉਂਦੇ ਨੇ ਮਰ ਜਾਣੇ ਨੇ ਮੇਰਾ 3200 ਦਾ ਸੂਟ ਖਰਾਬ ਕਰਕੇ ਦਿੱਤਾ ਰੀਝਾਂ ਨਾਲ ਲੈ ਕੇ ਦਿੱਤਾ ਸੀ ਮੇਰੇ ਭਾਈ ਨੇ ਚੱਲ ਕੋਈ ਨਾ ਬੇਬੇ ਐਵੇਂ ਵੀ ਵਧੀਆ ਹੀ ਲੱਗਦਾ ਭੋਗ ਤੇ ਤੁਸੀਂ ਇਕੱਲੇ ਮੋੜਨ ਲੱਗੋਗੇ ਪਲਾਜੇ ਵਾਲੇ ਮੈਂ ਹੁਣੇ ਮਾਰ ਕੇ ਆਉਣੀ ਆ ਉਹਦੇ ਮੱਥੇ ਉਹ ਕੀ ਜਾਣੂਗਾ ਹੈ ਜੇ ਪੈਸੇ ਨਾ ਮੜਵਾਏ ਮਰ ਜਾਣਿਆ ਤੈਨੂੰ ਕਿਹਾ ਸੂਟ ਸਿਉਂਦਾ ਪਜਾਮਾ ਮੈਂ ਬੰਦਾ ਬੁੜੀ ਆ ਮੈਂ ਕਿਹਾ ਸੀ ਕਿ ਮੈਂ ਦੋ ਚਾਰ ਦਿਨ ਚ ਸੂਟ ਸੀ ਦੂੰਗੀ ਪਰ ਬੁੜੀ ਨੂੰ ਕਿੱਥੇ ਸਬਰ ਆਉਂਦਾ ਹੁਣ ਵੀ ਤਾਂ ਪੁਰਾਣਾ ਸੂਟ ਪਾ ਕੇ ਜਾਊਂਗੀ ਭੋਗ ਤੇ ਮਜ਼ਾ ਆਇਆ ਉੱਡ ਜਾਣਿਆ ਆਂਦਾ ਸੂਟ ਕਹੇ ਜਾ ਬਣਾਇਆ ਗਾ ਬੇਬੇ ਸਹੀ ਤਾਂ ਬਣਾਇਆ ਕੀ ਹੋਇਆ ਇਹਨੂੰ ਬੇ ਤੈਨੂੰ ਸਲਵਾਰ ਕਹਿ ਕੇ ਗਈ ਸੀ ਤੈਨੂੰ ਆਦਮੀਆਂ ਦਾ ਪਜਾਮਾ ਨਹੀਂ ਸੀ ਕਹਿ ਕੇ ਗਈ ਓਹੋ ਬੇਬੇ ਪਜਾਮਾ ਥੋੜੀ ਆ ਇਹਦਾ ਪਲਾਜੋ ਆ ਨਾਲੇ ਬੇਬੇ ਇਹਦਾ ਟ੍ਰੈਂਡ ਆ ਹੁਣ ਇਹੀ ਪਾਲਿਆ ਕਰ ਤੂੰ ਸਲਵਾਰ ਸਲਵੂਰ ਕੋਈ ਨੀ ਪਾਉਣਾ ਬੇ ਬਿਮਾਰੀ ਪੈਣਾ ਜਾਣਾ ਤਾਂ ਮੈਂ ਭੋਗ ਤੇ ਆ ਮੈਂ ਪਜਾਮਾ ਪਾ ਕੇ ਸੋਹਣੀ ਲੱਗੂਗੀ ਉਹ ਬੇਬੇ ਹੋਰ ਕਿਤੇ ਪਟਿਆਲਾ ਸੀ ਸਲਵਾਰ ਪਾ ਕੇ ਜਾਣੀ ਆ ਇੰਨਾ ਵਧੀਆ ਪਲਾਜੋ ਆ ਪਾ ਜਾ ਜੇ ਨਾ ਲੋਕਾਂ ਤੈਨੂੰ ਪੁੱਛਿਆ ਫਿਰ ਮੈਨੂੰ ਕਹੀ ਆ ਕੇ ਬੰਦੇ ਦਾ ਪੁੱਤ ਬਣ ਕੇ ਮੇਰੀ ਸਲਵਾਰ ਬਣਾ ਦੇ ਨੀ ਮੈਨੂੰ 3200 ਰੁਪਇਆ ਦੇ 3200 ਦਾ ਸੂਟ ਆਇਆ ਸੀ ਪੂਰੇ ਬੇਬੇ ਸਲਵਾਰ ਤਾਂ ਨਹੀਂ ਬਣਦੀ ਨਾ ਰੁਪਇਆ 3200 ਦਾ ਮੇਰੇ ਲਵੇ ਤੂੰ ਐਂ ਕਰ 3200 ਦੀਆਂ ਕਿਸ਼ਤਾਂ ਕਰ ਲਾ ਮੈਨੂੰ ਸੂਟ ਸਮਾ ਲਿਆ ਕਰ ਹੌਲੀ ਹੌਲੀ ਪੂਰੇ ਹੋ ਜਾਣਗੇ ਤੇਰੇ ਮੇਰਾ ਦਿਮਾਗ ਨਹੀਂ ਖਰਾਬ ਹੋਇਆ ਵੀ ਬਾਰ ਬਾਰ ਮੈਂ ਤੇਥੋਂ ਸੂਟ ਖਰਾਬ ਕਰਾਉਂਗੀ ਬੰਦੇ ਦਾ ਪੁੱਤ ਬਣ ਕੇ ਮੇਰਾ 3200 ਰੁਪਇਆ ਦੇ ਦੇ ਉਹ ਵੀ ਹੁਣੀ ਲੈ ਬੇਬੇ ਇੰਨੇ ਪੈਸੇ ਤਾਂ ਲਵੀ ਮੇਰੇ ਕੋਲ ਹੈਗੇ ਨਹੀਂ ਤਾਂ ਭਲਾ ਜਣਾ ਕੰਮ ਚਲਾ ਲਾ ਤੂੰ 200 ਰੁਪਇਆ ਕਿਸ਼ਤ ਲੈ ਲਿਆ ਕਰ ਮੈਂ ਤੇ ਮਹੀਨੇ ਦੀ ਲੈ ਫੜਾ ਮੈਨੂੰ 200 ਰੁਪਇਆ ਤੇ ਨਾਲੇ ਪਾ ਸੂਟ ਨਾ ਬੇਬੇ ਜੇ ਤੈਨੂੰ ਮੈਂ ਪੈਸੇ ਤਾਂ ਦੇ ਰਿਹਾ ਸੂਟ ਕਾਹਦਾ ਬੇ 3200 ਤਾਂ ਮੂਲ ਹੈ ਵਿਆਹ ਤੇਰਾ ਪਿਓ ਦੇਊ ਇਹ ਮੈਂ ਵਿਆਹ ਚ ਕੱਟ ਲੂੰਗੀ ਬੇ ਲਿਆ ਫੜਾ ਪੈਸੇ ਨਾਲੇ ਸੂਟ ਪਾ ਦੇ ਲਿਫਾਫੇ ਚ ਨਾਲੇ ਪੈਸੇ ਪਾ ਦੇ ਲੈ ਫੜ ਬੇਬੇ ਆ ਬੱਚੇ ਪਾ ਦੇ ਤੇਰੇ ਪੈਸੇ ਲੈ ਜਾ ਪੂਰਾ 200 ਹੈ ਪਾਤਾ 200 ਥੋੜਾ ਰੱਖੂ ਚੱਲ ਫਰੀ ਚ ਸੂਟ ਬਣ ਗਿਆ ਕੀ ਮਾੜਾ ਆਪਾਂ ਨੂੰ ਰਾਤ ਨੂੰ ਕਹਿੰਦੀਆਂ ਹੁੰਦੀਆਂ ਕੁੜੀਆਂ ਪਾਉਣ ਵਾਲਾ ਕੀ ਹੁੰਦਾ ਨਾਇਟ ਸੂਟ ਚੱਲ ਉਹੀ ਬਣਾ ਕੇ ਰਾਤ ਨੂੰ ਪਾ ਲਿਆ ਕਰੂੰ ਆਪਾਂ ਨੂੰ ਕੀ ਮਾੜਾ ਕਿਉਂ ਬੇਬੇ ਜੀ ਕਰਾਏ ਪੈਸੇ ਵਾਪਸ ਮੈਨੂੰ ਤਾਂ ਲੱਗਦਾ ਸੂਟ ਹੀ ਠੀਕ ਕਰਕੇ ਦੇਤਾ ਪੈਸੇ ਵੀ ਵਾਪਸ ਕਰਾ ਲਏ ਤੇ ਸੂਟ ਵੀ ਲਿਆਈ ਕਿਸ਼ਤਾਂ ਤੇ ਦੇਊਗਾ 3200 ਰੁਪਇਆ ਅੱਛਾ ਹਾਂ ਕਹਿੰਦਾ 200 ਰੁਪਇਆ ਮਹੀਨਾ ਦੇ ਦਿਆ ਕਰੂੰਗਾ
ਆਪਾਂ ਨੂੰ ਕੀ ਮਾੜਾ, ਨਾਲੇ ਸੂਟ ਸੁਣਿਆ ਲਿਆ ਨਾਲੇ ਪੈਸੇ ਵਾਪਸ ਮੁੜ ਗਏ। ਉਹ ਬੜੀ ਚੁਸਤ ਔਰਤ ਆ, ਉਹ ਨਾਲੇ ਪੈਸੇ ਭਾਲਦੀ ਆ ਨਾਲੇ ਸੂਟ ਵੀ ਚੱਕ ਕੇ ਲੈ ਗਈ, ਹੁਣ ਦੋਵੇਂ ਨੂੰ ਮੈਂ ਢਾਵੇਂ ਕੋਈ ਨਾ। ਲੈ ਵੀ ਬੂਟਾ ਸਿੰਘ, ਇੱਕ ਗਾਹਕ ਆਇਆ ਸੀ ਉਹ ਵੀ ਰਗੜ ਗਿਆ, ਤਾਂ ਬੁੜੀ ਜੀ ਮੈਨੂੰ ਬਹੁਤ ਮਹਿੰਗੀ ਪੈ ਗਈ, ਨਾਲ ਸੂਟ ਦੀ ਸਮਾਈ ਨਹੀਂ ਦੇਖੀ ਗਈ, 60 ਰੁਪਏ ਦਾ ਮੇਰਾ ਜਿੰਦਰਾ ਖਰਾਬ ਕਰ ਗਈ, 410 ਰੁਪਏ 'ਚ ਪੈ ਗਈ ਬੁੜੀ ਮੈਨੂੰ। ਮੈਨੂੰ ਤਾਂ ਨਹੀਂ ਕੰਮ ਲੋਟ ਆਉਂਦਾ, ਰੇਜ਼ ਵਾਲਾ ਕੰਮ ਤਾਂ ਮੈਨੂੰ ਖੜਾਉਣਾ ਪਊਗਾ, ਫਿਰ ਉਹਦੇ ਗਾਹਕ ਕੰਮ ਨਹੀਂ ਮਿਲਣਾ, ਫਿਰ ਆਊ ਕੰਮ ਲੋਟ। ਕਿਉਂ ਕਿਵੇਂ ਆ ਟੇਲਰ, ਕਿਵੇਂ ਵਿਹਲਾ ਜਾ ਬੈਠਾ ਹੈ? ਮੈਨੂੰ ਲੱਗਦਾ ਤੇਰੇ ਸਾਰੇ ਗਾਹਕ ਵੀ ਘਰ ਨਹੀਂ ਖਿੱਚ ਲਏ। ਉਹ ਕੌਣ ਵਿਹਲਾ ਬੈਠਾ, ਮੈਂ ਉਹਨਾਂ ਨੂੰ ਕੰਮ ਛੱਡ ਰਿਹਾ ਟੇਲਰੀ ਦਾ, ਮੈਂ ਜਵਾਬ ਦੇ ਰਿਹਾ ਲੋਕਾਂ ਨੂੰ ਹੁਣ। ਉਹ ਛੱਡੇਗਾ ਜੀ ਜਦੋਂ ਚੱਲਦਾ ਨਹੀਂ। ਯਾਰ ਕੰਮ ਤਾਂ ਬਥੇਰਾ ਚੱਲਦਾ ਪਰ ਇਸ ਕੰਮ 'ਚ ਟੌਰ ਨਹੀਂ ਹੋ ਗਈ, 10 ਸਾਲ ਹੋ ਗਏ ਟੇਲਰ ਦਾ ਕੰਮ ਕਰਦੇ ਨੂੰ, ਦੇਖ ਲਾ ਹੁਣ ਤੱਕ ਕਿਸੇ ਨੇ ਕੁੜੀ ਨਹੀਂ ਦਿੱਤੀ ਮੈਨੂੰ। ਅੱਛਾ ਫਿਰ ਹੁਣ ਵਿਹਲੇ ਨੂੰ ਕੁੜੀ ਦੇ ਦਿਓ ਬਾਈ। ਉਹ ਯਾਰ ਆਹੀ ਤਾਂ ਫਰਕ ਆ ਬੂਟੇ ਦੀ ਸੋਚ ਤੇ ਲੋਕਾਂ ਦੀ ਸੋਚ 'ਚ, ਮੈਂ ਕਰੂੰਗਾ ਕੋਈ ਛੋਟੀ ਮੋਟੀ ਨੌਕਰੀ, ਚਾਹੇ ਨੌਕਰੀ ਤਨਖਾਹ ਘੱਟ ਹੋਵੇ ਪਰ ਨੌਕਰੀ ਵਾਲੇ ਬੰਦੇ ਟੌਰ ਵੱਖਰੀ ਹੁੰਦੀ ਆ। ਹਾਂ ਇਹ ਗੱਲ ਤਾਂ ਤੇਰੀ ਸਹੀ ਆ ਬਾਈ, ਜਦੋਂ ਮੈਂ ਕੁਆਰਾ ਸੀ ਨਾ ਰਿਸ਼ਤੇ ਵਾਲੇ ਮਗਰ ਮਗਰ ਫਿਰਦੇ ਸੀ ਵੀ ਮੁੰਡਾ ਨੌਕਰੀ ਵਾਲਾ। ਉਹ ਬਾਈ ਯਾਰ ਇੱਕ ਗੱਲ ਦੱਸਾਂ ਤੈਨੂੰ, ਤੁਸੀਂ ਤਾਂ ਯਾਰ ਪਿੰਡ 'ਚ ਜਮਾਂ ਇੱਜ਼ਤ ਨਹੀਂ, ਉਹ ਪਿੰਡ 'ਚ ਸਾਡਾ ਤੇਰੀ ਤਾਂ ਇਲਾਕੇ 'ਚ ਹੀ ਨਹੀਂ। ਕਿਉਂ ਮੈਂ ਕੀ ਕੋਈ ਮਾੜਾ ਕੰਮ ਕਰਤਾ? ਉਹ ਯਾਰ ਮਾੜਾ ਕੰਮ ਤਾਂ ਤੁਸੀਂ ਕਰ ਰਹੇ ਹੋ ਆਹ ਸੂਟ ਸਿਉਣ ਵਾਲਾ, ਤੇਰੀ ਨੌਕਰੀ ਦਾ ਪਿੰਡ 'ਚ ਕੋਈ ਨਹੀਂ ਪੁੱਛਦਾ, ਸਾਰੇ ਐਂ ਕਹਿੰਦੇ ਨੇਗੇ ਵੀ ਇਹ ਘਰਾਂ 'ਚ 200 ਸੂਟ ਸਿਉ ਕੇ ਘਰ ਦਾ ਖਰਚਾ ਚਲਾਉਂਦੀ ਆ। ਹਾਂ ਯਾਰ ਲੱਗਦਾ ਤਾਂ ਮੈਨੂੰ ਵੀ ਹੈ, ਹੁਣ ਲੋਕ ਪਹਿਲਾਂ ਉਹ ਇੱਜ਼ਤ ਹੀ ਨਹੀਂ ਕਰਦੇ, ਉੱਪਰੀ ਨਿਗਰ ਵਾਲਾ ਦੇਖਦੇ ਨੇ ਮੈਨੂੰ। ਖੁੱਲ੍ਹਾ ਜੋ ਸਵਾਹ ਕਰਨੀ ਤੇਰੀ, ਲੋਕ ਤਾਂ ਖੁੰਡਾਂ 'ਤੇ ਬੈਠ ਕੇ ਗੱਲਾਂ ਕਰਦੇ ਨੇ ਵੀ ਤੀਵੀਂ ਦੀ ਕਮਾਈ ਖਾਂਦਾ। ਫਿਰ ਤਾਂ ਮੈਂ ਰੇਸ਼ਮਾ ਦਾ ਅੱਜ ਹੀ ਕੰਮ ਬੰਦ ਕਰਾਉਣਾ, ਮੇਰੀ ਤਾਂ ਮਾਸਾ ਜਿੰਨੀ ਵੀ ਇੱਜ਼ਤ ਨਹੀਂ ਰਹਿਣੀ। ਓਏ ਅੱਜ ਕੀ ਮੈਂ ਤਾਂ ਕਹਿਣਾ ਹੁਣੇ ਜਾ ਤੂੰ। ਹਾਂ ਯਾਰ ਗੱਲ ਤਾਂ ਤੇਰੀ ਸਹੀ ਆ, ਮੈਂ ਹੁਣੀ ਜਾ ਕੰਮ ਬੰਦ ਕਰਾਉਣਾ ਉਹਦਾ। ਲੈ ਵੀ ਬੂਟਾ ਸਿੰਘ, ਹੁਣ ਖੁੱਲੂ ਤੇਰੇ ਘਰ ਮਰਾ ਜਿੰਦਰਾ, ਉਹ ਵੀ ਆਪਦੇ ਆਪ, ਹੁਣ ਰੇਸ਼ਮਾ ਦਾ ਕੰਮ ਬੰਦ ਤੇ ਤੇਰਾ ਕੰਮ ਦੇਖੀ, ਵਾਗੋ ਵਾਗ ਹੋ ਜੀ ਵਾਗੋ ਵਾਗ। ਤੁਸੀਂ ਡਿਊਟੀ ਨਹੀਂ ਗਏ, ਕੀ ਗੱਲ ਮੁੜ ਕੇ ਤੋਂ ਆਏ? ਉਹ ਲੋਕ ਨਿਕਲਣੇ ਨਹੀਂ ਦਿੰਦੇ ਘਰੋਂ ਬਾਹਰ, ਖੁੰਡਾ ਤੇ ਬਹਿ ਬਹਿ ਕੇ ਗੱਲਾਂ ਕਰਦੇ ਨੇ ਵੀ ਇਹਦੀ ਤੀਵੀਂ ਦੇ ਸਿਰ ਤੇ ਘਰ ਚੱਲਦਾ, ਜਦਕਿ ਘਰ ਸਿਰਫ ਔਰ ਸਿਰਫ ਮੈਂ ਚਲਾ ਰਿਹਾ, ਮੇਰੀ ਨੌਕਰੀ ਦੇ ਸਿਰ ਤੇ ਆਪਣਾ ਘਰ ਚੱਲਦਾ, ਆ ਤੇਰੇ 100-200 ਨਾਲ ਨਹੀਂ ਚੱਲਦਾ, ਤੂੰ ਚੁੱਪ ਕਰਕੇ ਨਾ ਆਪਦਾ ਕੰਮ ਬੰਦ ਕਰ ਦੇ। ਮੈਂ ਘਰ ਦੇ ਸਾਰੇ ਕੰਮ ਕਰਕੇ ਫਿਰ ਇੱਕਾਂ ਸਲਾਈ ਕਰਨ ਬੈਠਦੀ ਹਾਂ, ਫਿਰ ਤੁਹਾਨੂੰ ਕੀ ਪ੍ਰੋਬਲਮ ਆ? ਪ੍ਰੋਬਲਮ ਹੈਗੀ ਆ ਮੈਨੂੰ, ਤੂੰ ਤਾਂ ਯਾਰ ਮੇਰਾ ਸਟੈਂਡਰਡ ਜਮਾ ਹੀ ਜ਼ੀਰੋ ਕਰਤਾ, ਮੇਰੀ ਨੌਕਰੀ ਤਾਂ ਕੋਈ ਦੇਖਦਾ ਹੀ ਨਹੀਂ, ਬਸ ਲੋਕ ਤਾਂ ਇਹੀ ਕਹਿੰਦੇ ਨੇ ਮੇਰੀ ਟੀਵੀ ਦੇ ਸਿਰ ਤੇ ਘਰ ਚੱਲਦਾ, ਤੂੰ ਆਪਦਾ ਹੱਕ ਆਪਣਾ ਹੁਣੀ ਬੰਦ ਕਰ। ਮੈਂ ਆਪਣਾ ਕੰਮ ਨਹੀਂ ਬੰਦ ਕਰ ਸਕਦੀ, ਤੁਹਾਨੂੰ ਪ੍ਰੋਬਲਮ ਹੈ ਨਾ, ਤੁਸੀਂ ਆਪਣੀ ਨੌਕਰੀ ਛੱਡ ਦਿਓ। ਜੇ ਮੈਂ ਨੌਕਰੀ ਛੱਡਤੀ ਨਾ ਭੁੱਖੇ ਮਰ ਜਾਵਾਂਗੇ ਭੁੱਖੇ, ਆ ਤੇਰੇ ਦੋਸਤਾਂ ਦਾ ਕੁਛ ਨਹੀਂ ਬਣਨਾ। ਇਹਦੇ ਨਾਲ ਬਹਿਸ ਕਰਨ ਦਾ ਕੋਈ ਫਾਇਦਾ ਤਾਂ ਹੈ ਨਹੀਂ, ਨਾਲੇ ਜਿੱਦੀ ਆ ਇਹਨੇ ਕਿਹੜਾ ਮੰਨਣਾ ਹੈ, ਨਾਲੇ ਜੋ ਵੀ ਮੈਂ ਕਮਾਉਂਦੀ ਹਾਂ ਇਹਨੂੰ ਕਿਹੜਾ ਕੋਈ ਕਦਰ ਆ, ਇਹਨੂੰ ਤਾਂ ਮੈਂ ਆਪਣੇ ਤਰੀਕੇ ਨਾਲ ਹੀ ਸਮਝਾਉਂ। ਉਹ ਹੁਣ ਕੀ ਸੋਚੀ ਜਾਂਦੀ ਆ, ਆ ਚੱਕ ਮਸ਼ੀਨ ਜੀ ਤੇ ਧਰ ਪਰੇ ਨੂੰ। ਮੈਂ ਵੀ ਇਹੀ ਸੋਚ ਰਹੀ ਹਾਂ ਕਿ ਮੈਂ ਆਪਣਾ ਕੰਮ ਬੰਦ ਹੀ ਕਰਦਾ, ਨਾਲੇ ਤੁਹਾਡੀ ਗੱਲ ਸਹੀ ਆ, 100-200 ਨਾਲ ਕਿਹੜਾ ਆਪਣਾ ਘਰ ਚੱਲਦਾ। ਓਏ ਹੋਰ ਇਹੀ ਗੱਲ ਤੈਨੂੰ ਮੈਂ ਕਹਿ ਰਿਹਾ, ਸਾਰਾ ਦਿਨ ਵਿਹਲੀ ਰਿਹਾ ਕਰ, ਐਸ਼ ਕਰਿਆ ਕਰ। ਕਿਉਂ ਘਰ ਦੇ ਕੰਮਾਂ ਤੇ ਵੀ ਨੌਕਰਾਨੀ ਰੱਖ ਰਹੇ ਹੋ? ਨੌਕਰਾਨੀ ਦੀ ਕੀ ਜ਼ਰੂਰਤ ਆ, ਆਪਣੇ ਘਰੇ ਕਿੰਨਾ ਕੰਮ ਆ, ਰੋਟੀ ਲਾਹੀ ਕੱਪੜੇ ਧੋਤੇ ਤੇ ਫਿਰ ਸਾਰਾ ਦਿਨ ਵਿਹਲੀ। ਹਾਂ ਇਹ ਵੀ ਗੱਲ ਤੁਹਾਡੀ ਸਹੀ ਆ, ਆਪਣੇ ਘਰੇ ਹੈ ਵੀ ਕਿੰਨਾ ਕੁ ਕੰਮ ਆ। ਹਾਂ ਨਾਲੇ ਸੱਚ ਮੇਰੀ ਮੰਮੀ ਦਾ ਫੋਨ ਆਇਆ ਸੀ, ਉਹਨਾਂ ਦੀ ਤਬੀਅਤ ਠੀਕ ਨਹੀਂ, ਉਹਨਾਂ ਨੂੰ ਡਾਕਟਰ ਨੇ ਬੈੱਡ ਰੈਸਟ ਦੱਸੀ ਆ, ਮੈਂ 1 ਮਹੀਨੇ ਲਈ ਆਪਣੇ ਪੇਕੇ ਜਾਣਾ। ਫਿਰ ਆਪਣੇ ਘਰੇ ਰੋਟੀ ਟੁੱਕ ਕੌਣ ਕਰੂਗਾ? ਰੋਟੀ ਢਾਬੇ ਤੋਂ ਲਿਆਇਆ ਕਰੋ ਤੇ ਕੱਪੜੇ ਧੋਬੀ ਤੋਂ ਧੋ ਲਿਆ ਕਰੋ, ਬਸ ਇਹੀ ਕੰਮ ਹੈ, ਹੋਰ ਕਿਹੜਾ ਕੰਮ ਹੈ ਆਪਣੇ ਘਰੇ। ਹਾਂ ਹਾਂ ਠੀਕ ਆ, ਚੱਲ ਫਿਰ ਤੂੰ ਲਾਇਆ ਮਹੀਨਾ ਪੇਕੀ। ਮੇਰਾ ਸਿਰ ਬਾਤ ਉੱਤੇ ਮੈਨੂੰ ਫੜਾ ਦੇ। ਪੁੱਤਾਂ ਭੁੱਖ ਲੱਗੀ ਪਈ ਆ, ਢਾਬੇ ਤੋਂ ਰੋਟੀ ਫੜ ਲਿਆ। ਤੁਸੀਂ ਤਾਂ ਮੇਰਾ ਘਰ ਦੇ ਕੰਮਾਂ 'ਚ ਬੁਰਾ ਹਾਲ ਕਰ ਰੱਖਿਆ, ਮੈਨੂੰ ਤਾਂ ਨੌਕਰੀ 'ਤੇ ਜਾਣ ਦਾ ਵੀ ਟਾਈਮ ਨਹੀਂ ਮਿਲਦਾ। ਉਹ ਨਾਲੇ ਬੇਬੇ ਤੂੰ ਚੰਗੀ ਭਲੀ ਆ, ਰੋਟੀ ਟੁੱਕ ਤਾਂ ਤੂੰ ਕਰ ਹੀ ਸਕਦੀ ਆ। ਮੈਂ ਮੇਥੋਂ ਕਿੱਥੇ ਕੰਮ ਹੁੰਦਾ ਗਾ, ਤੈਨੂੰ ਕਿਹਾ ਤਾਂ ਸੀ ਝਾੜੂ ਪੋਚੇ ਵਾਲੀ ਰੱਖ ਲੈ। ਉਹ ਝਾੜੂ ਪੋਚੇ ਵਾਲੀ ਕਿੱਥੋਂ ਰੱਖ ਲਾ, 3000 ਰੁਪਇਆ ਮੰਗਦੇ ਆ ਝਾੜੂ ਪੋਚੇ ਵਾਲੀ, 500 ਰੁਪਏ ਦੀ ਰੋਜ਼ ਰੋਟੀ ਆਈ ਦੀ ਆ ਢਾਬੇ ਤੋਂ, 1200 ਰੁਪਇਆ ਧੋਬੀ ਮੰਗਦਾ ਇੱਕ ਦਿਨ ਦੇ ਕੱਪੜੇ ਧੋਣ ਦਾ, ਇੰਨੇ ਖਰਚੇ ਕਰਕੇ ਤਾਂ ਆਪਾਂ ਸੜਕ ਤੇ ਆ ਜਾਵਾਂਗੇ, ਇਹਦੀ ਟਿਊਸ਼ਨ ਫੀਸ ਹਲੇ ਅਲੱਗ ਆ। ਪਾਪਾ ਫਿਰ ਤਾਂ ਮੰਮੀ ਆਪਣੇ ਬਾਬਾ ਜਦ ਜਾਂਦੀ ਤੀ ਤਾਂ ਸਾਰੇ ਘਰ ਦੇ ਕੰਮ ਵੀ ਕਰਦੀ ਸੀ, ਨਾਲੇ ਮੈਨੂੰ ਪੜ੍ਹਾਉਂਦੀ ਵੀ ਸੀ। ਹਾਂ ਪੁੱਤ ਸੋਚ ਤਾਂ ਮੈਂ ਵੀ ਇਹੀ ਰਿਹਾ,
पुत बिजली का बिल भी आया पियागा। पापा मेरी फीस भी भरने वाली है। आ बिजली का बिल तो अंगद की फीस तो रेशमा ही भरती सी कपड़े सिलाई करके। मैनू तो फिर भुलेखा ही सी भी घर के सारे खर्चे मैं ही चक्की फिरदा। फिर तो रेशमा अपने बहुत पैसे बचा रही सी। मेरे नाल वध करदा खर्चा तो रेशमा चक्की फिरदी सी। कौन आ गया? तुसी तुसी बैठो, मैं तुहाडे लई पानी लेके आनी आ। नहीं नहीं रेशमा पानी रहण दे, पानी मैं पी के आया। तू बैठ मेरी गल सुन। हां जी। मैं तैनूं लैण आया, जल्दी जल्दी आपदी पैकिंग कर लो। पर मैनूं ते इत्थे आई नूं हले 16 दिन ही होए ने, ते मेरी मम्मी नूं 1 महीने दी बैड रेस्ट दस्सी होई है। ओ यार मैं मानदा तेरी गल, तेरी मम्मी किसे होर नूं लगा लूगी काम वाली नूं, पर यार तेरे बिना ना घर घर नहीं रहा, तू मेरे नाल ही चल। बस आही एहसास करवाना सी मैं तुहानू, आ गई ना मेरी अहमियत समझ। रेशमा की सोचिया यार बैठी, बन कपड़े तो चले यार। कहा के नहीं आ रहा कई दिनों का, मैंने तो लगता रेशमा ने कम फिर स्टार्ट कर लिया। मेरिया गलों तो ना रेशमा तो सस दो सौंक वागू चिंबड़ गया, नहीं चलन देंगे कम मेरा। पता मैं ना सूट लेके आई हाँ, जो तेनों टाइम लगे उदो सौं दी। क्यों बेबे जी, हूँ बूटे तो नहीं सवाना सूट तुसी? ना ना पुत, हूँ नहीं मैं वो तो सूट सवाऊँगी कदे भी। असी तो घर की मुर्गी दाल बराबर बनाई फिरते सी, सानू तो तेरी कमी महसूस तेरे पेके जाने तो बाद हुई है। चलो बेबे जी कोई गल नहीं, फिर भी थोड़ा टाइम रेंदे ही समझ आ गई।